पर वो इंसाफ देना नहीं चाहते। जो पता लग्या कि बादलों का केजरीवाल के नाल समझौता हो गया, गिटमिट हो गई है, तरह जो बादलों के कैप्टन का असर होया उही असर इन्हों का होगा जेकर इंसाफ नहीं देंगे। यदा इंसाफ मंगते हैं लोग। समझदा दुखांत है कि जोड़ा एडवोकेट जनरल आया जरा वो बंदा जरा खुद डेरा मुखी दैरवी करता रहा केसा के उत्ते और अज पंजाब की बागडोर संभालनी लॉ एंड ऑर्डर की उन्होंने अटॉर्नी जनरल बनाना, मैं समझदा कि इस तो व्डा धोखा किसी सिख कौम के नाल नहीं हो सकता, पंजाब वासियों नाल नहीं हो सकता। और दोषी रहूगा सरकार की करके आती है वो उस उन्होंने न्याय से पता लगे। अभी जी लंबी जी बहस चली संतुष्टि हुई है बई संतुष्टि तो आना क्योंकि जी बहस जन तक नहीं की ना वो ना दस सकते हैं। ये जो उन्होंने केस चलूगा ज उन्होंने गिरफ्तारी होगी कोर्ट के पेश किया जाऊगा तो जाके गल बननी है उन्होंने गिरफ़्तार करने तो बाद। अदरवाइज तो जो कही गोगलों तो मिट्टी झड़न की गल आ वो अज इन्होंने झड़ती। मैं समझदा कि सिख कौम के बहुत वड्डा दुखांत है कि जिस तरीके दे नाल इन्नी तशद्दुद ढा पाई गई होए और अपनियां सरकारां होने बावजूद भी सानू इंसाफ ना मिल सके। जिहड़ी पंथ की सरकार कहिंदी सी अपने आप नूं उस तो बाद इन्ना लंबा चौड़ा 5 साल का समा बीत गया, जिहड़े वादे किए सी कांग्रेस की सरकार ने वह नहीं किए और हुण जिहड़ी सरकार आई है उन्हें जिथे 24 घंटे दे विच इंसाफ देने की गल की थी। अज सब तो वड्डा मैं समझदा दुखांत है कि जिहड़ा एडवोकेट जनरल आया जरा वो बंदा जरा खुद डेरा मुखी दैरवी करता रहा केसा के उत्ते और अज पंजाब की बागडोर संभालनी लॉ एंड ऑर्डर की उन्होंने अटॉर्नी जनरल बनाना, मैं समझदा कि इस तो व्डा धोखा किसी सिख कौम के नाल नहीं हो सकता, पंजाब वासियों नाल नहीं हो सकता। और खास तौर पर जोड़े अज मोर्चे जिते बैठे है जोड़े लोगों ने इन तशद्दत सहियां ने पिछले 7 सालों तो उन्होंने नाल इन्ना व्डा धोखा केजरीवाल साहब ने किया ये बड़ा व्डा दुखांत है। और अज जिथे असी सरदार सुखराज सिंह जी को मिलन आए हैं दिल्ली कमेटी का सारा वफद साढ़े नाल है, जनरल सैकटरी साहब सारे सीनियर मैंबर अज इन्हें विश्वास दवान आए हैं कि दिल्ली सिख गुरद्वारा प्रबंधक कमेटी थोड़े तो नाल इस मोर्चे च खड़ी है, जिथे साड़ी कितने लोड़ होगी असी हमेशा तन मन धन के नाल तुहाडे नाल खड़े। कालका जी एक केंद्र सरकार वालों जो GST जी श्री अमृतसर साहब दरबार साहब दी सरावां उन्होंने लगाई है देखो बहुत मैं समझदा कि जिन्ना क निंदा करती जाए उन्नी घट है कि गुरु घर दी जगावां दे उत्ते इस तरीके दे नाल GST लगानी बहुत मनभागी गल और सरकार नूं इहदे उत्ते संज्ञान लैना चाहिए। मगर मैं अपने बंदियां नूं भी कहांगा, श्रोमणी गुरद्वारा प्रबंधक कमेटी के प्रधान साहब नूं भी कहांगा कि हर काम टकराड़ दे नाल नहीं हुंदा, उन्हों तरीके दे नाल अपनी प्रेजेंटेशन रखी जाए, जाके सरकार नाल गल की जाए। कई अफोजे फैसले ने जिहड़े रोलबैक भी होए ने और कराने चाहिए ने दिल्ली दे विच, क्योंकि दिल्ली सिख गुरुद्वारा प्रबंधक कमेटी की कोई ऐसी सराह नहीं है सवाई अमृतसर साहब दे कि जिहड़ी उहदी हद तो बाहर होए ते इस करके। मगर श्रोमणी कमेटी की बहुत सारिया सरावान ने जिहदा बहुत वड्डा नुकसान हो सकता, बहुत वड्डियां पेनल्टियां पैणगियां, मगर इन्हां नूं सरकार दे नाल गल करके डायलॉग्स नाल इहनूं ठीक करना चाहिए। दिल्ली सिख प्रबंधक कमेटी की कदम चुकेगी? देखो ये तो इशू श्रोमणी कमेटी का ज़्यादा है तो इस करके उन्होंने अपनी रिप्रेजेंटेशन लेके आनी चाहिए, जिते साड़ी मदद की लोड़ होगी असी नाल चलन तैयार हाँ, असी गल करांगे। मगर केस तो उन्होंने अपना पुटअप करना है, जिते तक साड़ी अपनी सलाह की गल है असी जरूर उन्होंने गल करांगे और इस गलू यकीनी बनावांगे कि यह काम नहीं हो सकते, क्योंकि जब पहले GST लंगर के उसते लगे सी तां भी असी लड़ाई लड़ी सी और इसनू रोल बैक कराया, सानू उम्मीद है भी असी करा जावांगे। दिल्ली सिख गुरद्वारा प्रबंधक कमेटी के प्रधान सरदार हरमीत सिंह कालका और जनरल सकत्र सरदार जगदीप सिंह कालू उन्हां दे नाल दिल्ली कमेटी के मैंबर उन्हां दी टीम सारी जिहड़ी आ वो अज इत्थे पिंड बुरज जवाहर सिंह वाला जिथे 1 जून 2015 नूं धन गुरु ग्रंथ साहब के सरूप डेरे सिरसे के पैरोकारां ने चोरी करके ते बाद च धमकी भरे पोस्टर ला के बरगाड़ी दियां गलियां च अंग खिलार के पावन अंग ते बेअदबी कीती सी और उसका इंसाफ मंगदे सिख जदों कोट कपूरा बैबल बरगाड़ी थां थां ते बैठे सी, कोट कपूरा बादल सरकार दी पुलिस ने लाठीचार्ज किया और इत्थे बैबल दे विच सिद्धियां गोलियां मार के 2 सिंह शहीद करते, अनेक जख्मी कर दिते सी। 2015 तो लैके 2022 आ गया, हुण तक इहदा कोई पूर्ण इंसाफ जिहड़ा नहीं मिलिया। सरकारां बदल गईआं, 3 मुख्यमंत्री बदल गए, 4th मुख्यमंत्री आ गया, पर अजे भी बरगाड़ी ते बैबल दा कोट कपूरे दा पूरा इंसाफ नहीं कीता गया। अज इत्थे जो मोर्चा चल रहा
ਬਹਿਬਲ ਵਿਖੇ ਇਨਸਾਫ ਦੇ ਲਈ ਭਾਈ ਸੁਖਰਾਜ ਸਿੰਘ ਬੈਠੇ ਹੋਏ ਆ, ਭਾਈ ਸਾਧੂ ਸਿੰਘ ਜੀ ਗੁਰਜੀਤ ਸਿੰਘ ਸਰਾਵਾਂ ਦੇ ਫਾਦਰ ਜਿਹੜੇ ਉਹ ਬੈਠੇ ਹੋਏ ਆ, ਨਾਲ ਇਲਾਕੇ ਦੀਆਂ ਸੰਗਤਾਂ ਸਿੱਖ ਸੰਗਤਾਂ ਇੱਥੇ ਇਸ ਮੋਰਚੇ ਦੇ ਇਨਸਾਫ ਦੀ ਮੰਗ ਕਰ ਰਹੀਆਂ ਨੇ। ਔਰ ਇੱਥੇ ਸਰਕਾਰ ਆਉਂਦੀ ਆ, ਵਾਅਦੇ ਕਰਦੀ ਆ, ਟਾਈਮ ਮੰਗਦੀ ਆ, ਚਲੇ ਜਾਂਦੀ ਆ। ਤੋ ਅੱਜ ਇੱਥੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਨਰਲ ਸਕੱਤਰ ਅਤੇ ਉਹਨਾਂ ਦੀ ਸਮੁੱਚੀ ਟੀਮ ਅੱਜ ਇੱਥੇ ਪਹੁੰਚੀ ਹੋਈ। ਪਹਿਲਾਂ ਬੁਰਜਵਾਰ ਸਿੰਘ ਵਾਲਾ ਇੱਥੇ ਮੱਥਾ ਟੇਕ ਕੇ ਆਏ ਆ ਅਤੇ ਹੁਣ ਇੱਥੇ ਪਹੁੰਚੇ ਆ ਭਾਈ ਸੁਖਰਾਜ ਸਿੰਘ ਦੇ ਕੋਲ ਇੱਥੇ ਮੋਰਚੇ ਦੇ ਉੱਤੇ। ਤੁਸੀਂ ਉਹਨਾਂ ਦੇ ਨਾਲ ਜਿਹੜਾ ਹੈ ਵਿਚਾਰ ਕਰ ਸਕਦੇ ਆ ਕਿ ਉਹ ਅੱਜ ਕਿਉਂ ਕਾਰਨ ਕੀ ਹੈ ਲਗਾਤਾਰ ਇਹਨਾਂ ਨੂੰ ਟਾਈਮ ਦੇਣਾ ਪੈ ਰਿਹਾ, ਹੁਣ ਫਿਰ ਜਿਹੜਾ 16 ਦਸੰਬਰ ਦਾ ਫਿਰ ਜਿਹੜਾ ਸੰਗਤ ਹੈ ਕੱਟ ਰੱਖਿਆ। ਦੇਖੋ, ਪੰਜਾਬ ਦੇ ਸੁਪਰ ਸੀਐਮ ਕੇਜਰੀਵਾਲ ਸਾਹਿਬ ਜਿਨ੍ਹਾਂ ਨੇ ਇਲੈਕਸ਼ਨ ਤੋਂ ਪਹਿਲਾਂ ਕਿਹਾ ਸੀਗਾ ਕਿ 24 ਘੰਟਿਆਂ ਦੇ ਵਿੱਚ ਅਸੀਂ ਇਨਸਾਫ ਕਰ ਦਿਆਂਗੇ, ਦੋਸ਼ੀ ਅੰਦਰ ਕਰ ਦਿਆਂਗੇ, ਪਰ ਉਦੋਂ ਬਾਅਦ ਕਈ 24 ਘੰਟੇ ਅਤੇ ਕਈ 24 ਦਿਨ ਨਿਕਲ ਗਏ ਆ। ਸਰਕਾਰ ਬਣੀ ਨੂੰ ਫਰਵਰੀ ਤੋਂ ਅੱਜ ਅਗਸਤ ਆ ਗਿਆ, ਪਰ ਉਹ ਇਨਸਾਫ ਦੇਣਾ ਨਹੀਂ ਚਾਹੁੰਦੇ। ਜੋ ਪਤਾ ਲੱਗਿਆ ਕਿ ਬਾਦਲਾਂ ਦਾ ਕੇਜਰੀਵਾਲ ਦੇ ਨਾਲ ਸਮਝੌਤਾ ਹੋ ਗਿਆ, ਗਿਟਮਿਟ ਹੋ ਗਈ ਆ, ਇਸ ਕਾਰਨ ਕਰਕੇ ਇਨਸਾਫ ਜਿਹੜਾ ਪੰਜਾਬ ਦੇ ਵਿੱਚ ਭਗਵੰਤ ਮਾਨ, ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੇ ਲੋਕਾਂ ਨੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਇਆ। ਭਗਵੰਤ ਮਾਨ ਦਾ ਫਰਜ਼ ਬਣਦਾ ਕਿ ਉਹ ਪੰਜਾਬ ਦੇ ਲੋਕਾਂ ਦੀ ਨਹੀਂ, ਦੁਨੀਆ ਦੇ ਵਿੱਚ ਜਿੰਨੇ ਵੱਸਦੇ ਆ ਇਨਸਾਫ ਪਸੰਦ ਲੋਕ ਅਤੇ ਗੁਰੂ ਗ੍ਰੰਥ ਸਾਹਿਬ 'ਤੇ ਆਸਥਾ ਰੱਖਣ ਵਾਲੇ, ਉਹਨਾਂ ਨੂੰ ਇਨਸਾਫ ਦੇਵੇ। ਦਿੱਲੀ ਦਾ ਮੁੱਖ ਮੰਤਰੀ ਆ ਕੇਜਰੀਵਾਲ, ਉਹ ਦਿੱਲੀ ਨੂੰ ਸੰਭਾਲੇ, ਪਰ ਪੰਜਾਬ ਦਾ ਮੁੱਖ ਮੰਤਰੀ ਆ ਭਗਵੰਤ ਮਾਨ, ਅਤੇ ਉਹਨੂੰ ਇਨਸਾਫ ਦੇਣਾ ਚਾਹੀਦਾ। ਇਹ ਲਾਰੇ ਜਿਹੜੇ ਆ ਬਾਦਲਾਂ ਨੇ ਲਾਰੇ ਲਾਏ, ਉਹਨਾਂ ਦਾ ਕੀ ਬਣਿਆ? ਬਾਦਲਾਂ 'ਤੇ ਛਤਰਛਾਇਆ ਦਿੱਤੀ, ਪਨਾਹ ਦਿੱਤੀ, ਗੁਨਾਹਗਾਰਾਂ ਨੂੰ ਬਚਾਇਆ, ਬਾਅਦ 'ਚ ਕੈਪਟਨ ਨੇ ਲਾਰੇ ਲਾਏ, ਉਹਦਾ ਹਸਰ ਕੀ ਹੋਇਆ ਬਾਅਦ 'ਚ? ਹੁਣ ਜੇਕਰ ਇਸੇ ਤਰ੍ਹਾਂ ਜੋ ਬਾਦਲਾਂ ਦੇ ਕੈਪਟਨ ਦਾ ਹਸਰ ਹੋਇਆ, ਉਹੀ ਹਸਰ ਇਹਨਾਂ ਦਾ ਹੋਊਗਾ ਜੇਕਰ ਇਨਸਾਫ ਨਹੀਂ ਦੇਣਗੇ। ਇਹਦਾ ਇਨਸਾਫ ਮੰਗਦੇ ਆ ਲੋਕ ਕਿ ਜਿਹੜੇ ਦੋਸ਼ੀ ਆ, ਜਿਨ੍ਹਾਂ ਨੇ ਬੇਅਦਬੀ ਕੀਤੀ, 3 FIR ਦਾ ਚਲਾਨ ਹੋ ਗਿਆ ਫਰੀਦਕੋਟ ਅਦਾਲਤ 'ਚ, ਸਿੱਟ ਨੇ SPS ਪਰਮਾਰ ਨੇ ਦੇ ਦਿੱਤਾ ਚਲਾਨ, ਪਰ ਜਿਨ੍ਹਾਂ ਨੇ ਦੋਸ਼ੀਆਂ ਨੂੰ ਬਚਾਇਆ, ਪਨਾਹ ਦਿੱਤੀ, ਪੁਸ਼ਤ ਪਨਾਹੀ ਕੀਤੀ, ਉਹਨਾਂ ਨੂੰ ਜਿਹੜਾ ਸੀਗਾ ਛਤਰ ਛਾਇਆ ਦਿੱਤੀ, ਉਹਨਾਂ ਨੂੰ ਕਿਉਂ ਬਾਹਰ ਰੱਖਿਆ ਗਿਆ? ਔਰ ਜਿਹੜਾ ਕੋਟਕਪੂਰੇ ਦਾ ਇਨਸਾਫ ਆ, ਬਹਿਬਲ ਦਾ ਇਨਸਾਫ ਆ, ਜਿਹੜੇ ਸ਼ਹੀਦ ਹੋਏ ਇਨਸਾਫ ਮੰਗਦੇ, ਸਿੱਖ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ, ਇਹ ਕਿਹਦੇ ਹੁਕਮ 'ਤੇ ਗੋਲੀਆਂ ਚੱਲੀਆਂ, ਕਿਹਨੇ ਚਲਵਾਈਆਂ, ਕਿਉਂ ਨਹੀਂ ਉਹਨਾਂ ਨੂੰ ਇਨਵਾਲਵ ਕੀਤਾ ਜਾ ਰਿਹਾ? ਚਾਹੇ ਉਹ ਕਿੱਡਾ ਅਫਸਰ ਹੋਵੇ, ਚਾਹੇ ਕਿੱਡਾ ਲੀਡਰ ਹੋਵੇ, ਜਿਹੜਾ ਗੁਨਾਹਗਾਰ ਆ ਉਹ ਗੁਨਾਹਗਾਰ ਆ, ਅਤੇ ਇਹ ਜਿੰਨਾ ਚਿਰ ਇਨਸਾਫ ਨਹੀਂ ਕਰਦੇ, ਉਨਾ ਚਿਰ ਮੋਰਚੇ ਅਤੇ ਇਨਸਾਫ ਦੀ ਮੰਗ ਇਸੇ ਤਰ੍ਹਾਂ ਜਿਹੜੀ ਆ ਪੰਥ ਵੱਲੋਂ ਜਾਰੀ ਰਹੂਗੀ। ਦੇਖੋ, ਸਿੱਖ ਹਮੇਸ਼ਾ ਆਸਵੰਦ ਰਹਿੰਦਾ। ਦਿੱਲੀ ਦੇ 84 ਦੇ ਵਿੱਚ ਕਤਲੇਆਮ ਕਦੋਂ ਹੋਇਆ ਸੀ, ਅਸੀਂ ਆਸਵੰਦ ਰਹੇ, ਲੜਾਈ ਲੜੀ, ਅਤੇ ਹੁਣ ਸੱਜਣ ਕੁਮਾਰ ਪਿੱਛੇ ਜੇ ਅੰਦਰ ਗਿਆ ਦਿੱਲੀ ਕਮੇਟੀ ਦੇ ਯਤਨਾਂ ਦੇ ਸਦਕਾ, ਸੰਗਤਾਂ ਦੇ ਯਤਨਾਂ ਸਦਕਾ, ਅਤੇ ਆਸਵੰਦ ਰਹੇ। ਜੇਕਰ 3 ਦਹਾਕਿਆਂ ਤੋਂ ਬਾਅਦ ਸੱਜਣ ਕੁਮਾਰ ਅੰਦਰ ਜਾ ਸਕਦਾ, ਅਤੇ ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ, ਅਸੀਂ ਆਸਵੰਦ ਹਾਂ, ਅਸੀਂ ਲੜਾਈ ਲੜ ਰਹੇ ਹਾਂ। ਜਿਹੜੇ ਇਨਸਾਫ ਨਹੀਂ ਦੇ ਰਹੇ, ਉਹਨਾਂ ਦਾ ਜੋ ਅਸਰ ਹੋ ਰਿਹਾ, ਤੁਸੀਂ ਬਾਦਲਾਂ ਦਾ ਅਸਰ ਦੇਖ ਲਓ, ਤੁਸੀਂ ਕੈਪਟਨ ਦਾ ਅਸਰ ਦੇਖ ਲਓ, ਜਿਹੜੇ ਇਨਸਾਫ ਨਹੀਂ ਦੇਣਗੇ ਸੱਤਾ ਵਿੱਚ ਆ ਕੇ ਝੂਠੇ ਲਾਰੇ ਲਾ ਕੇ, ਉਹਨਾਂ ਦਾ ਅਸਰ ਜਿਹੜਾ ਉਹ ਬਹੁਤ ਬੁਰਾ ਹੋਊ। ਉਹਨਾਂ ਪਹਿਲੀਆਂ ਮੁੱਖ ਮੰਤਰੀਆਂ, ਪਹਿਲੇ ਲੀਡਰਾਂ ਦਾ ਅਸਰ ਜਿਹੜਾ ਉਹਨਾਂ ਨੂੰ ਦੇਖਣਾ ਚਾਹੀਦਾ, ਅਤੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਪੁਰਅਮਨ ਤਰੀਕੇ ਨਾਲ। ਦੇਖੋ, ਇੱਥੇ ਬੈਠੇ ਸ਼ਾਂਤਮਈ ਤਰੀਕੇ ਨਾਲ, ਕੋਈ ਰਾਹ ਨਹੀਂ ਰੋਕਿਆ ਹੋਇਆ, ਕਿਸੇ ਨੂੰ ਕੋਈ ਮੁਸ਼ਕਲ ਨਹੀਂ ਖੜੀ ਕਰਦੇ। ਭਾਈ ਸੁਖਰਾਜ ਸਿੰਘ ਉਹਨਾਂ ਦੇ ਸਾਥੀ ਸਾਰੇ ਇੱਥੇ ਬੈਠੇ ਆ। ਤਾਂ ਇਹ ਜਿਹੜਾ ਇਨਸਾਫ ਮੋਰਚਾ, ਪਹਿਲਾਂ 6.5 ਮਹੀਨੇ ਬਰਗਾੜੀ ਚੱਲਿਆ, ਲੱਖਾਂ ਸੰਗਤਾਂ ਆਈਆਂ, ਉਦੋਂ ਕੈਪਟਨ ਨੇ ਝੂਠੇ ਵਾਅਦੇ ਸਾਡੇ ਮੋਰਚਾ ਡਿਕਟੇਟਰ ਨਾਲ ਕਰਕੇ ਉਦੋਂ ਮੋਰਚਾ ਠਾ ਦਿੱਤਾ, ਹੁਣ ਵੀ ਇੱਥੇ ਆਉਂਦੇ ਆ, ਹੁਣ ਵੀ ਝੂਠੇ ਵਾਅਦੇ, ਕਦੇ ਹਫ਼ਤੇ ਦਾ ਸਮਾਂ, ਕਦੇ 10 ਦਿਨ, ਕਦੇ 6 ਮਹੀਨਿਆਂ ਦਾ। ਸੋ ਇਹਨਾਂ ਲਾਰਿਆਂ ਦੇ ਨਾਲ ਜਿਹੜਾ ਟਾਈਮ ਨਹੀਂ ਟੱਪਣਾ, ਇਹ ਜਿਹੜੇ ਮਗਰਮੱਛ ਦੇ ਹੰਝੂ ਵਹਾਉਂਦੇ ਆ, ਇਹਨਾਂ ਨੇ ਤਾਂ 10 ਮਿੰਟ ਆਪਣੀ ਵਿਧਾਨ ਸਭਾ ਦੇ ਵਿੱਚ ਆਪਣੇ MLA ਨੂੰ ਬੋਲਣ ਲਈ ਨਹੀਂ ਦਿੱਤੇ, ਜਿਹੜੇ ਕਹਿੰਦੇ 24 ਘੰਟਿਆਂ 'ਚ ਇਨਸਾਫ ਦੇ ਦਾਂਗੇ। ਉਹਨਾਂ ਨੇ ਆਪਣੇ MLA ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ, ਜਿਹਨੇ ਇਸ ਬੇਅਦਬੀ ਕਾਂਡ ਪਿੱਛੇ ਆਪਣੀ IG ਦੀ ਨੌਕਰੀ ਤੋਂ ਅਸਤੀਫਾ ਦਿੱਤਾ ਸੀ, ਜਿਹੜਾ ਹੁਣ ਅੰਮ੍ਰਿਤਸਰ ਤੋਂ MLA ਬਣਾਇਆ ਲੋਕਾਂ ਨੇ, ਉਹਨੂੰ 10 ਮਿੰਟ ਸਮਾਂ ਨਹੀਂ ਦਿੱਤਾ, 30 ਮਿੰਟ ਦਾ ਸਮਾਂ ਡਿਬੇਟ ਲਈ ਨਹੀਂ ਦਿੱਤਾ ਇਸ ਦੇ ਉੱਤੇ ਚਰਚਾ ਕਰਨ ਦਾ। ਉਹਨਾਂ ਤੋਂ ਆਸ ਤਾਂ ਨਹੀਂ ਰੱਖੀ ਜਾ ਸਕਦੀ, ਪਰ ਸਿੱਖ ਹਮੇਸ਼ਾ ਆਸਵੰਦ ਰਹਿੰਦਾ। ਅਸੀਂ ਆਸਵੰਦ ਹੋ ਕੇ ਇਨਸਾਫ ਦੀ ਇਹ ਜਿਹੜੀ ਲੜਾਈ ਸ਼ਾਂਤਮਈ ਤਰੀਕੇ ਨਾਲ ਸਾਰੀ ਸੰਗਤ ਜਿਹੜੀ ਉਹ ਲੜ ਰਹੀ ਹੈ, ਅਤੇ ਤਾਂ ਹੀ ਅੱਜ ਇੱਥੇ ਦੇਖੋ ਸੰਗਤਾਂ ਦਿਨੋਂ ਬਦਿਨ ਜਦੋਂ ਤਦੋਂ ਵੀ ਜਿੱਥੇ ਜਿੱਥੇ ਤੱਕ ਵੀ ਗੱਲ ਪਹੁੰਚ ਰਹੀ, ਕੋਈ ਵਿਦੇਸ਼ਾਂ ਤੋਂ ਆਉਂਦੇ ਸਿੱਖ ਉਹ ਵੀ ਇੱਥੇ ਆ ਕੇ ਜਾਂਦੇ ਇਨਸਾਫ ਦੀ ਲੜਾਈ। ਅੱਜ ਦਿੱਲੀ ਕਮੇਟੀ ਦੀ ਸਮੁੱਚੀ ਟੀਮ ਇੱਥੇ ਆਈ ਹੋਈ ਆ, ਅਤੇ ਉਹ ਵੀ ਇਨਸਾਫ ਦੀ ਮੰਗ। ਅਸੀਂ ਆਸਵੰਦ ਹਾਂ, ਸਰਕਾਰ ਨਹੀਂ ਕਰੂਗੀ ਤਾਂ ਆਪੇ ਗੁਨਾਹਗਾਰ। ਗੁਰੂ ਸਾਹਿਬ ਦੀ ਬੇਅਦਬੀ ਨੂੰ ਤਕਰੀਬਨ ਲੰਮਾ ਸਮਾਂ ਹੋ ਗਿਆ, ਅਤੇ ਪੰਜਾਬ ਸਰਕਾਰ ਜਾਂ ਸਮੇਂ ਦੀਆਂ ਸਰਕਾਰਾਂ ਨੇ ਅੱਜ ਤੱਕ ਕੋਈ ਵੀ ਇਨਸਾਫ ਨਹੀਂ ਕੀਤਾ, ਜਿਹਨੂੰ ਲੈ ਕੇ ਦਿੱਲੀ ਕਮੇਟੀ ਨੇ ਹਰ ਇੱਕ ਤਰ੍ਹਾਂ ਦੇ ਸਹਿਯੋਗ ਦੀ ਜਿਹੜੀ ਇੱਥੇ ਗੱਲ ਕਹੀ ਆ, ਉਹ ਇਸ ਮੋਰਚੇ ਦੀ ਪੂਰਨ ਹਮਾਇਤ ਕਰਕੇ ਗਏ ਆ ਕਿ ਸਾਡਾ ਜਿਹੜਾ ਮੋਰਚਾ ਹੈ ਉਹਨੂੰ ਹਰ ਤਰ੍ਹਾਂ ਦੀ ਅਸੀਂ ਸਹਿਯੋਗ ਦੀ ਜਿਹੜੀ ਆ ਗੱਲ ਕਰਦੇ ਹਾਂ ਕਿ ਸੰਗਤ ਪੱਖੋਂ
ਜਾਂ ਹੋਰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਡਿਊਟੀ ਲਾਉਂਗੇ ਕਹਿੰਦੇ ਅਸੀਂ ਉਹ ਸਾਰੀ ਉਹ 'ਚ ਪੂਰੀ ਤਾਂ 16 ਅਗਸਤ ਦਾ ਜਿਹੜਾ ਅਸੀਂ ਇਕੱਠ ਰੱਖਿਆ ਉਹਦੇ 'ਚ ਜ਼ਰੂਰ ਇਹਨਾਂ ਨੂੰ ਬੇਨਤੀ ਵੀ ਕੀਤੀ ਆ ਅਤੇ ਇਹਨਾਂ ਨੇ ਕਿਹਾ ਵੀ ਸੰਗਤ ਵੀ ਭੇਜਾਂਗੇ ਅਤੇ ਆਪ ਵੀ ਉਹ ਸ਼ਮੂਲੀਅਤ ਜਿਹੜੀ ਕਰਨਗੇ। ਦੇਖੋ ਇਹ ਤਾਂ ਨਤੀਜਿਆਂ 'ਤੇ ਗੱਲ ਬਣਨੀ ਬਾਈ, ਪੁੱਛਗਿੱਛ ਤਾਂ ਪਹਿਲਾਂ ਦੀ ਵੀ ਹੋਈ ਜਾਂਦੀ ਆ ਜਾਂ ਹੋਈ ਆ ਜਾਂ ਉਹਨਾਂ ਦੇ ਬਿਆਨ ਵਗੈਰਾ ਹੋਏ ਆ, ਪਰ ਗੱਲ ਇਹ ਆ ਵੀ ਸਾਨੂੰ ਮਸਲਾ ਇਸ 'ਤੇ ਆ ਕਿ ਜਦੋਂ ਰਿਜ਼ਲਟ ਆਊਗਾ ਉਸ 'ਤੇ ਕਾਰਵਾਈ ਕੀ ਹੁੰਦੀ ਆ। ਸਾਡੀ ਨਿਗਾਹ ਦੇ ਵਿੱਚ ਉਹ ਦੋਸ਼ੀ ਆ, ਉਹ ਦੋਸ਼ੀ ਰਹੂਗਾ, ਸਰਕਾਰ ਕੀ ਕਰਕੇ ਆਉਂਦੀ ਆ ਉਹ ਉਸ 'ਤੇ ਉਹਨਾਂ ਦੇ ਨਿਆਂ 'ਤੇ ਪਤਾ ਲੱਗਦਾ। ਅੱਜ ਜਿਹੜੀ ਲੰਮੀ ਜਿਹੜੀ ਬਹਿਸ ਚੱਲੀ ਆ ਉਹਨਾਂ ਤੋਂ ਸੰਤੁਸ਼ਟੀ ਹੋਈ ਹੈ ਬਾਈ? ਸੰਤੁਸ਼ਟੀ ਤਾਂ ਆ ਬ ਕਿਉਂਕਿ ਜਿਹੜੀ ਬਹਿਸ ਆ ਉਹ ਜਨਤਕ ਨਹੀਂ ਕੀਤੀ, ਨਾ ਉਹ ਦੱਸ ਸਕਦੇ ਆ। ਇਹ ਤਾਂ ਜਦੋਂ ਉਹਨਾਂ 'ਤੇ ਕੇਸ ਚੱਲੂਗਾ ਜਾਂ ਉਹਨਾਂ ਦੀ ਗ੍ਰਿਫਤਾਰੀ ਹੋਊਗੀ, ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ, ਤਾਂ ਜਾ ਕੇ ਗੱਲ ਬਣਨੀ ਆ ਉਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ। ਅਦਰਵਾਈਜ਼ ਤਾਂ ਜੇ ਕਹੀਏ ਗੋਗਲਾਂ ਤੋਂ ਮਿੱਟੀ ਝੜਨ ਦੀ ਗੱਲ ਆ, ਉਹ ਅੱਜ ਇਹਨਾਂ ਨੇ ਝੜਤੀ। 16 ਤਰੀਕ ਨੂੰ ਆਮ ਸੰਗਤ ਨੂੰ ਕਿਸ ਤਰੀਕੇ ਨਾਲ ਤੁਸੀਂ? ਅਸੀਂ ਆਮ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਜਥਿਆਂ ਦੇ ਰੂਪ ਦੇ ਵਿੱਚ ਪਿੰਡੋ ਪਿੰਡ ਹਰ ਇੱਕ ਸਿੱਖ ਨੂੰ ਆਉਣਾ ਚਾਹੀਦਾ, ਕਿਉਂਕਿ ਸਾਡੇ ਗੁਰੂ ਦੀ ਬੇਅਦਬੀ ਦੇ ਗੱਲ ਆ, ਗੁਰੂ ਦੀ ਬੇਅਦਬੀ ਆ ਜਿਹੜੀ ਲਗਾਤਾਰ ਪਿਛਲੇ 7 ਸਾਲਾਂ ਤੋਂ ਹੋ ਰਹੀ ਹੈ, ਤਾਂ ਉਹਨੂੰ ਰੋਕਣ ਦੇ ਲਈ ਸਾਡਾ ਏਕਾ ਜਿਹੜਾ ਜ਼ਰੂਰੀ ਹੈ।